सत श्रीकाल जी, तुसी वेख रहे हो पंजाब मेल यूएसए टीवी। मैं हाँ संजीव यश खन्ना, थोड़ा सारे का स्वागत NRI वर्ल्ड दे विच। स्टूडियोज़ दे विच मेरे नाल मौजूद ने राइट फ्रॉम यूनाइटेड स्टेट्स ऑफ अमेरिका फिनिक्स तो हरदीप सिंह सोडी जी। वेलकम टू द शो सर। सत श्रीकाल जी खन्ना साहब, सुनने वाले सत्कारयोग श्रोतियों को सत्कार से सत श्रीकाल। सोडी साहब की हाल चाल, तबीयत किदा, फिट? चलो बहुत वधिया। हुण तुसी सानू सुनाओ कुछ यूनाइटेड स्टेट्स दी सुख सांद, अपने आंढ गुआंढ दी सुख सांद, उत्थे किदां माहौल चल रहा, अपना पंजाबी भाईचारा किदां विचर रहा उत्थे? बहुत वधिया विचर रहा जी, ते थोड़ा बहुत ते असीं पंजाबियां दा पंजाबियां वाला काम करना ही हुंदा, ते ओह करी करी वी जांदे आ विच ही, ते पर आउंदी हाल देखा जाए ते ठीक चल रहा जी। जी जी, बाकी जेड़ी मौसम हुण खुल गया, विसाखी लंघी नूं बेशक महीना दे करीब, महीना सवा महीना हो गया, पर जेड़ी विसाखी दीआं खालसा साजना दे विधियां परेड वगैरा ने, उह जेड़े इलाकिआं च सनो वगैरा पैंदी आ, उह हुण कनेडा जिवें अमेरिका च वी हो रहीआं, इस हफ्ते तों चल रहीआं जी सर। जी जी, होर कोई घटना, कोई न्यूज़ उथों दी सुनाओ सानू, क्योंकि तुसी बाहर बैठे हो, अपने पॉइंट ऑफ व्यू तो दसो अमेरिका च की हो रहा जिथे तुसी रहिंदे हो। देखो अमेरिका जेड़ा ना, ये मतलब इथे भी अपनी खबर बेशक घट भी हो गए, वैसे तो बहुत बड़ा अमेरिका में खबरां तो होंदियां ही आ, पर अपनी किसी वेले घट भी हो गए ना, ते क्योंकि लंबड़दार मुल्क है, इन सारे पासे का ध्यान रखना पैंदा, ते उस हिसाब नाल जिहड़ियां खबरां ने उह चलदियां रहिंदियां। पहली तो एक खबर हैगी है जी, जिहड़ी साडे जो बाइडन साहब ने ना नॉर्थ कोरिया वाले जिहड़ा उहनां दा हुकमरान है उहनूं कोरोना दी वैक्सीन ऑफर कीती है, वी जे तूं चाहवे ते असीं तैनूं मुहैया करा सकदे हां जी, जिहड़ी कि उह क्योंकि हुण थोड़ा जिहा होर तरहां दा सदर है, उहने इहनूं किस लहजे 'च लैणा इह तां उह जाणदा, पर इंसानियत नाते जो असी वेखते हैं, जो बाकी सारे वेखते हैं, साढ़े नजरिए से बहुत वधिया एक, भावें कि वो किसी को मनन वाला नहीं, पर इंसानियत नाते उन्हें ये ऑफर करनी एक बहुत वधिया पहल करनी वाला कदम हैगा जी। ते बाकी जिवें तुसी वेखते हो भी उत्थे अपना यूक्रेन दा ते उहदा जिहड़ा हाल है लड़ाई वाला उह भैड़ा, मतलब अज खबर आई सी कि 1000 दे करीब स्कूल ते कॉलेज जिहड़े आ तबाह हो गए उत्थे यूक्रेन दे विच जी, ते जबकि होना ते इह चाहीदा इक मतलब इंसानियत नाते भी ते एक विश्व लैवल ते जिहड़े इहनां दे मतलब लड़ाई दे भी प्रोटोकॉल हुंदे आ उहदे अनुसार हस्पतालां ते ते स्कूलां ते कॉलेजां ते यूनिवर्सिटीआं ते बमबारी नहीं कीती जा सकदी। हां जी, ते पर बहुत सारीआं लड़ाईआं ते एयर अटैक हुंदे आ ते उहदे ते उह कह दिंदे आ वी पता ही नहीं लगा, पता नहीं, पर इहदे च एयर अटैक दे नाल नाल काफ़ी इहनां दी जिहड़ी मतलब हैगी आर्टिलरी वगैरा पैदल भी जा के ते अटैक करदी आ, ਤੇ ਉਹ ਇੱਕ ਮਤਲਬ ਨਿੰਦਣਯੋਗ ਕੰਮ ਹੈਗਾ ਕਿ ਉਹ ਉਹਦੇ ਨਾਲ ਜਿਹੜੇ ਸਕੂਲ ਕਾਲੇ ਤਬਾਹ ਹੋ ਜਾਣੇ, ਇਟ ਮੀਨਸ ਵੀ ਅਗਲੀ ਪੀੜ੍ਹੀ ਤਬਾਹ ਹੋ ਜਾਣੀ ਹੈ ਜੀ ਜੀ ਜੀ, ਦੁਬਾਰਾ ਇੰਨਾ ਵੱਡਾ ਇਨਫਰਾਸਟ੍ਰਕਚਰ ਜਿਹੜਾ ਖੜਾ ਕਰਨਾ ਉਹ ਕੋਈ ਮਾਮੂਲੀ ਗੱਲ ਨਹੀਂ ਹੈਗੀ, ਤੇ ਕੈਜੂਐਲਟੀਜ਼ ਦੇ ਨਾਲ ਨਾਲ ਇਹ ਜਿਹੜੀ ਖਬਰ ਹੈ ਇਹ ਜ਼ਿਆਦਾ ਥੋੜ੍ਹੀ ਜਿਹੀ ਦੁਖਦਾਈ ਆ। ਤੇ ਬਾਕੀ ਜਿਹੜਾ ਰਸ਼ੀਆ ਹੈ ਉਹ ਆਪਣੀ ਆਈ ਤੇ ਆਇਆ ਹੋਇਆ, ਉਹ ਸ਼ਰਾਰਤ ਕਰਨੋਂ ਨਹੀਂ ਹਟਦਾ, ਮਤਲਬ ਯੂਕਰੇਨ ਨਾਲ ਤੇ ਜੋ ਕਰ ਰਿਹਾ ਕਰ ਹੀ ਰਿਹਾ, ਇੱਧਰ ਆਪਣਾ ਸਵਿਟਜ਼ਰਲੈਂਡ ਕੀ ਨਾਮ ਤੁਹਾਡਾ ਸਵੀਡਨ ਨਾਲ ਤੇ ਦੂਸਰਾ ਜਿਹੜਾ ਕੰਟਰੀ ਆ ਉਹਨਾਂ ਦੇ ਨਾਲ ਦਾ ਉਹਦੇ ਨਾਲ ਕਾਫ਼ੀ ਜ਼ਿਆਦਾ ਉਹਦਾ ਫਿਨਲੈਂਡ ਨਾਲ ਮਤਲਬ ਹੈਗਾ, ਇਹ ਚੱਲਦਾ ਪਿਆ ਵੀ ਤੁਹਾਡੇ ਤੇ ਇਹ ਕਰਾਂਗੇ ਤੁਹਾਡੇ ਤੇ ਉਹ ਕਰਾਂਗੇ ਜੀ ਜੀ। ਅੱਜ ਇੱਕ ਨਵਾਂ ਸ਼ਗੂਫਾ ਮੈਂ ਛੱਡ ਦਿੱਤਾ, ਉਹ ਬੜੀ ਮਤਲਬ ਹੈ ਤੇ ਖਬਰ ਸੀਰੀਅਸ ਵੀ ਹੈ ਤੇ ਹਾਸੋ ਹੀ ਡਿੱਗੀ ਆ, ਵੀ ਉਹ ਕਹਿੰਦੇ ਆ ਜਿਹੜੇ ਸਾਡੇ ਇਹ ਵਲਾਦੀਮੀਰ ਪੁਤਿਨ ਸਾਹਿਬ ਹੈ, ਕਹਿੰਦੇ ਵੀ ਜਿਹੜੇ ਜਨਾਬ ਡੋਨਲਡ ਟਰੰਪ ਨੇ ਇਹ ਰਸ਼ੀਆ ਵਿਜ਼ਿਟ ਕਰਨਾ ਚਾਹੁਣ ਤੇ ਆ ਜਾਣ, ਸਾਡੇ ਕੋਲ ਆ ਸਕਦੇ ਆ ਜੀ ਜੀ, ਜੋ ਬਾਇਡਨ ਸਾਹਿਬ ਇਹ ਬੈਨ ਨੇ ਇਹ ਨਹੀਂ ਆ ਸਕਦੇ। ਅੱਛਾ ਜੀ,
अपने आप हासोहीणी खबर है भी तुसी देखो भी ਉਹ ਟਰੰਪ ਸਾਹਿਬ ਨੇ ਕਿਹੜੀ ਹਾਸੀਅਤ ਨਾਲ ਉੱਥੇ ਵਿਜ਼ਿਟ ਕਰਨਾ ਤੇ ਕੀ ਕਰਨ ਜਾ ਰਿਹਾ ਤੇ ਜਿਹਨਾਂ ਤੇ ਬੈਨ ਕਰਦੇ ਫਿਰ ਉਹ ਜਾਣਗੇ ਕਾਹਦੇ ਵਾਸਤੇ ਦੋ ਦੇਸ਼ਾਂ ਦੀ ਆਪਸ ਦੇ ਵਿੱਚ ਇੰਨੀ ਟਸਲ ਚੱਲਦੀ ਵੀ ਇਹ ਜਾਣਗੇ ਕਿਉਂ ਜੇ ਤੁਸੀਂ ਅਲਾਓ ਕਰੋ ਵੀ ਤੇ ਤਾਂ ਵੀ ਨਹੀਂ ਜਾਣਗੇ ਸੋਡੀ ਸਾਹਿਬ ਪਿੱਛੇ ਜੇ ਗੱਲ ਵੀ ਹੋਈ ਸੀ ਕਿ ਜਦੋਂ ਟਰੰਪ ਸਾਹਿਬ ਜਿੱਤੇ ਸੀ ਪ੍ਰੈਜ਼ੀਡੈਂਟ ਬਣੇ ਸੀ ਅਮਰੀਕਾ ਦੇ ਤੇ ਰਸ਼ੀਆ ਨੇ ਉਹਨਾਂ ਨੂੰ ਹੈਲਪ ਕੀਤੀ ਸੀ ਰਸ਼ੀਆ ਦਾ ਕੋਈ ਹੱਥ ਸੀ ਉਹਨਾਂ ਦੀ ਜਿੱਤ ਦੇ ਵਿੱਚ ਕੋਈ ਮਦਦ ਮਿਲੀ ਸੀ ਇਹ ਸੱਚੀ ਗੱਲ ਲੱਗਦੀ ਹੈ ਵੇਖੋ ਇਹ ਗੱਲ ਕਲੀਅਰ ਨਹੀਂ ਸੀ ਹੋਈ ਐਵੇਂ ਮਤਲਬ ਆਪਾਂ ਕਹਿ ਦਈਏ ਇਹ ਕਲੀਅਰ ਬਿਲਕੁਲ ਨਹੀਂ ਹੋਈ ਅਫਵਾਹ ਸੀਗੀ ਜਿਹੜੀ ਮਤਲਬ ਇਹ ਦੂਸਰੀ ਜਿਹੜੇ ਹੈਗੇ ਆ ਨਾ ਜਿਹਨਾਂ ਦੀ ਪਾਰਟੀ ਦੀ ਹੁਣ ਸਰਕਾਰ ਬਣੀ ਹੋਈ ਹੈ ਲਿਬਰਲ ਦੀ ਇਹ ਕਹਿੰਦੇ ਸੀ ਵੀ ਇਸ ਤਰ੍ਹਾਂ ਹੈਗਾ ਵਾ ਤੇ ਉਹ ਰਿਪਬਲਿਕਨ ਕਹਿੰਦੇ ਸੀ ਨਹੀਂ ਹੈਗਾ ਪਰ ਇਹਦਾ ਰੋਲ ਵਿਚੋਲੇ ਦੀ ਰਹੀ ਗੱਲ ਇਹ ਕਲੀਅਰ ਨਹੀਂ ਕੁਛ ਵੀ ਹੋਇਆ ਜੀ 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 ਪਰ ਉਹ ਜਿਹੜਾ ਰਸ਼ੀਆ ਵਾ ਚਾਹੇ ਉਹਦੀ ਸ਼ੈਤਾਨੀ ਸਮਝ ਲਓ ਚਾਹੇ ਕੋਈ ਸਮਝ ਲਓ ਵੀ ਉਹਨੇ ਇੱਕ ਵਾਰੀ ਇਹ ਬਿਆਨ ਦੇ ਕੇ ਵੀ ਉਹ ਆ ਸਕਦੇ ਆ ਇੱਕ ਵਾਰੀ ਫਿਰ ਅਮਰੀਕਾ ਦੇ ਵਿੱਚ ਜਿਹੜੀ ਹੈ ਨਾ ਖਲਬਲੀ ਜੀ ਮਚਾਤੀ ਆ ਵੀ ਕਿਤੇ ਵਾਕਿਆ ਹੀ ਉਹ ਗੱਲ ਸੱਚੀ ਤੇ ਨਹੀਂ ਸੀ ਜੀ ਤੇ ਬਾਕੀ ਜਿਹੜੀ ਤੁਹਾਡੀ ਇਹ ਇੰਟਰਨੈਸ਼ਨਲ ਨਿਊਜ਼ ਤੋਂ ਆ ਵੀ ਉੱਥੇ ਰਸ਼ੀਆ ਆਈ ਮੀਨ ਕਿ ਨਾ ਆਸਟ੍ਰੇਲੀਆ ਦੇ ਵਿੱਚ ਉਹਨਾਂ ਦੀ ਜਿਹੜੀ ਆ ਇਹ ਆਪਣੀ ਜਿਹੜੀ ਸਕਾਟ ਮੋਰਿਸਨ ਦੀ ਪਾਰਟੀ ਆ ਉਹ ਤਕਰੀਬਨ ਹਾਰਿਆਂ ਵਰਗੀ ਆ ਹਾਰ ਗਈ ਆ ਤੇ ਉਹ ਐਂਥਨੀ ਐਬਲਿਜ਼ ਦਾ ਲੱਗਦਾ ਪਿਆ ਵੀ ਇਹ ਬਣੇਗੀ ਸਰਕਾਰ ਹੈ ਕੀ ਜੀ ਜੀ ਇੱਕ ਥੋੜਾ ਜਿਹਾ ਚਿੰਤਾ ਦਾ ਵਿਸ਼ਾ ਹੈਗਾ ਉਹ ਵਰਲਡ ਵਾਈਡ ਹੀ ਆ ਵੀ ਜਿਹੜਾ ਮੰਕੀ ਪਾਕਸ ਹੈ ਉਹ 12 ਦੇਸ਼ਾਂ ਦੇ ਵਿੱਚ ਹੋ ਗਿਆ ਜੀ ਡਿਟੈਕਟ ਹੋ ਗਿਆ 12 ਦੇਸ਼ਾਂ ਹਾਂਜੀ ਤੇ ਅਜੇ ਤੇ ਲੋਕੀ ਜਿਹੜਾ ਕਰੋਨਾ ਨੇ ਲੱਕ ਚ ਬਲ ਪਾਇਆ ਸੀ ਅਜੇ ਤੇ ਲੋਕਾਂ ਦਾ ਉਹ ਵੀ ਨਿਕਲਿਆ ਤੇ ਇਹ ਜੇ ਨਵੀਂ ਬਿਮਾਰੀ ਆ ਗਈ ਤੇ ਇਹ ਕਾਫੀ ਨੁਕਸਾਨਦੇਹ ਆ ਤੇ ਇੱਕ ਅੰਕੜੇ ਦੇ ਅਨੁਸਾਰ ਕਿਹਾ ਜਾਂਦਾ ਵੀ ਅਮਰੀਕਾ ਦੇ ਵਿੱਚ ਵੀ ਜਿਹੜੀ ਕਰੋਨਾ ਪੀੜਤਾਂ ਦੇ ਜਿਹੜੀ ਮਰਨ ਦੇ ਵਾਲਿਆਂ ਦੀ ਗਿਣਤੀ ਆ ਉਹ ਮਿਲੀਅਨ ਪਾਰ ਕਰ ਗਈ ਆ ਜੀ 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 ਆਪਣੇ ਬਾਰੇ ਕੀ ਸੋਚਦੇ ਹੋ ਇਸ ਵਕਤ ਜੋ ਮਾਹੌਲ ਬਣਿਆ ਕਿਉਂਕਿ 2 ਮਹੀਨੇ ਹੋ ਚੁੱਕੇ ਨੇ ਨਵੀਂ ਸਰਕਾਰ ਬਣੀ ਨੂੰ ਸੋ ਕੀ ਸਮਝ ਆ ਰਿਹਾ ਇਹਨਾਂ ਦੀ ਸੋਚ ਕਿੱਧਰ ਨੂੰ ਜਾ ਰਹੀ ਹੈ ਕਿੱਦਾਂ ਦੀਆਂ ਪੋਲਿਸੀਜ਼ ਹੋਣਗੀਆਂ ਕਿਉਂਕਿ ਹਜੇ ਤੱਕ ਕੁਛ ਸਾਹਮਣੇ ਤਾਂ ਆਇਆ ਨਹੀਂ ਹਜੇ ਤੱਕ ਸਿਰਫ ਗੱਲਾਂ ਹੀ ਗੱਲਾਂ ਨੇ ਔਰ ਥੋੜ੍ਹੇ ਬਹੁਤ ਕੰਮ ਜਿਹੜੇ ਨੇ ਉਹ ਹਜੇ ਇਨੀਸ਼ੀਅਲ ਲੈਵਲ 'ਤੇ ਨੇ ਸੋ ਇਸ ਤਰ੍ਹਾਂ ਜੀ ਬਈ ਇਹ ਜਿਹੜੀ ਸਰਕਾਰ ਹੁਣ ਬਣੀ ਹੈ ਨਾ ਪੰਜਾਬ ਦੇ ਵਿੱਚ ਜੀ ਇਹਦੇ ਬਣਨ ਨਾਲ ਜਿਹੜਾ ਭਾਰਤੀ ਭਾਈਚਾਰਾ ਤੇ ਖਾਸ ਕਰਕੇ ਪੰਜਾਬੀ ਭਾਈਚਾਰਾ ਤਿੰਨਾਂ ਖੇਤਿਆਂ 'ਚ ਵੰਡਿਆ ਗਿਆ ਹਾਂਜੀ ਪਹਿਲਾਂ ਦੋ ਚੰਦਾ ਸੀ ਜਾਂ ਕਾਂਗਰਸੀ ਤੇ ਜਾਂ ਭਾਜਪਾ ਜੀ ਜੀ ਜਿਹੜੇ ਭਾਜਪਾ ਦੇ ਸਪੋਰਟਰ ਸੀ ਉਹ ਅਕਾਲੀ ਵੀ ਵਿੱਚ ਹੀ ਹੁੰਦੇ ਸੀ ਹਾਂਜੀ ਤੇ ਕਾਂਗਰਸ ਵਾਲੇ ਹੁੰਦੇ ਸੀ ਜੀ ਹੁਣ ਕੀ ਹੋਇਆ ਵੀ ਇੰਡੀਆ ਦੇ ਵਿੱਚ ਇਹਨਾਂ ਦਾ ਜਿਹੜਾ ਅਕਾਲੀ ਦਲ ਦਾ ਭਾਜਪਾ ਨਾਲ ਤੋੜ ਵਿਛੋੜਾ ਹੋ ਗਿਆ ਹਾਂਜੀ ਤੇ ਅਕਾਲੀ ਦਲ ਨੂੰ ਸੀਟਾਂ ਘੱਟ ਹੋਣ ਤੇ ਇਸ ਵੇਲੇ ਜਿਹੜਾ ਅਕਾਲੀ ਦਲ ਸਮਰਥਕ ਖੇਮਾ ਵਾ ਉਹ ਥੋੜਾ ਜਿਹਾ ਸਾਇਲੈਂਟ ਹੈ ਜੀ ਤੇ ਉਹਨਾਂ ਦੀ ਜਗ੍ਹਾ ਜਿਹੜੀ ਇਸ ਵੇਲੇ ਉਹ ਕੇਜਰੀਵਾਲ ਸਪੋਰਟਰਾਂ ਨੇ ਲੈ ਲਈ ਹੈ ਬਿਲਕੁਲ ਸਰ ਬਿਲਕੁਲ ਬਿਲਕੁਲ ਤੇ ਉਹ ਤੁਸੀਂ ਕਿਸੇ ਰੇਡੀਓ ਤੇ ਲਾ ਲਓ ਕਿਸੇ ਟੀਵੀ ਡਿਬੇਟ ਤੇ ਲਾ ਲਓ ਕਿਤੇ ਲਾ ਲਓ ਕਿਉਂਕਿ ਇੱਥੇ ਵੇਖੋ ਇੰਡੀਆ ਵਾਂਗੂ ਖੁੰਡ ਚਰਚਾ ਤੇ ਹੁੰਦੀ ਨਹੀਂ ਵੀ ਏਦਾਂ ਪਿੰਡਾਂ 'ਚ ਬੰਦੇ ਬਹਿ ਗਏ ਤੇ ਤਾਸ਼ ਖੇਡੀ ਗਏ ਤੇ ਪੱਤੇ ਸੁੱਟੀ ਗਏ ਤੇ ਸਰਕਾਰਾਂ ਬਣਾਈ ਗਏ ਇੱਥੇ ਤੇ ਜਾਂ ਤੁਹਾਡਾ ਮੀਡੀਆ ਰਾਹੀਂ ਤੇ ਜਾਂ ਤੁਸੀਂ ਐਤਵਾਰ ਜਦੋਂ ਗੁਰੂ ਘਰਾਂ 'ਚ ਮੰਦਰਾਂ 'ਚ ਜਿੱਥੇ ਕਿਤੇ ਜਾਂਦੇ ਹੋ ਉੱਥੇ ਤੁਹਾਡੀ ਗੱਲਬਾਤ ਜਿਹੜੀ ਆ ਉਹ ਚੱਲਦੀ ਆ ਜੀ ਜੀ ਉਹ ਸੰਡੇ ਦੇ ਸੰਡੇ ਹੁੰਦੀ ਆ ਓਕੇ ਤੇ ਉਹਦੇ ਵਿੱਚ ਅੱਜ ਕੱਲ ਕਾਫੀ ਜਿਹੜੀ ਹੈ ਨਾ ਗਹਿਮਾ ਗਹਿਮੀ ਤੇ ਰੌਚਕ ਬਹਿਸ ਜਿਹੜੀ ਹੈ ਵੇਖਣ ਨੂੰ ਮਿਲਦੀ ਆ ਹਾਂਜੀ ਹੁਣ ਜਿਹੜੇ ਬੰਦੇ ਮਤਲਬ ਕਾਂਗਰਸੀ ਆ ਜਾਂ ਅਕਾਲੀ ਆ ਜਾਂ ਭਾਜਪਾ ਹੀ ਆ ਇਹ ਜਦੋਂ ਉਹ ਗੱਲ ਚੱਲਦੀ ਕੇਜਰੀਵਾਲ ਦੀ ਤੇ ਫਿਰ ਇਹ ਤਿੰਨ ਬੰਦੇ ਇਕੱਠੇ ਹੋ ਜਾਂਦੇ ਆ ਅਦਰਵਾਈਜ਼ ਅੱਡੋ ਅੱਡ ਹੁੰਦੇ ਆ ਪਰ ਉਸ ਮੌਕੇ ਤੇ ਇਹਨਾਂ ਤਿੰਨਾਂ ਦੀ ਜਿਹੜੀ ਹੈ ਨਾ ਇਹ ਸੀਟ ਇੱਕੋ ਟੋਨ ਚ ਵੱਜਦੀ ਆ ਜੀ
ਇਹ ਕਹਿੰਦੇ ਆ ਵੀ ਉਹ ਤੁਸੀਂ ਕੀਤਾ ਕੀ ਆ, ਉਹ ਕਹਿੰਦੇ ਆ ਵੀ ਤੁਸੀਂ ਸਾਨੂੰ ਟਾਈਮ ਕਿਹੜਾ ਦਿੱਤਾ। ਸਹੀ ਗੱਲ, ਠੀਕ ਹੈ ਨਾ। ਹੁਣ ਗਲਤ ਇਹ ਵੀ ਨਹੀਂ ਗਏ ਤੇ ਗਲਤ ਉਹ ਵੀ ਨਹੀਂ ਗਏ, ਹੈ ਨਾ। ਆਪਾਂ ਇਹਦੇ ਚ ਨਿਰਪੱਖ ਹੋ ਕੇ ਫੈਸਲਾ ਕਰੀਏ ਤੇ ਗਲਤ ਕੁਛ ਵੀ ਨਹੀਂ, ਪਰ ਜੇ ਉਹਦਾ ਵਿਸ਼ਲੇਸ਼ਣ ਕਰੀਏ ਤੇ ਫਿਰ ਕੋਈ ਨਾ ਕੋਈ ਗੱਲ ਐਸੀ ਹੋ ਰਹੀ ਆ ਪੰਜਾਬ ਦੇ ਵਿੱਚ ਜਿਹੜੀ ਕਿ ਅਗਲੇ ਨੂੰ ਗੱਲ ਕਰਨ ਦਾ ਮੌਕਾ ਦਿੰਦੀ ਆ। ਹਾਂਜੀ, ਹੈ ਨਾ। ਕਈ ਵਾਰੀ ਕਈ ਲੋਕ ਕਹਿੰਦੇ ਆ ਨਾ ਵੀ ਗੱਲ ਕਰਨੀ ਯਾਰ, ਤੂੰ ਇਹੋ ਜਿਹੀ ਗੱਲ ਕਿਉਂ ਕੀਤੀ ਵੀ ਅਗਲੇ ਨੂੰ ਤੇਰੀ ਗੱਲ ਦਾ ਵਿਰੋਧ ਕਰਨ ਦਾ ਉਹਨੂੰ ਮੌਕਾ ਮਿਲੇ। ਬਿਲਕੁਲ, ਠੀਕ ਹੈ ਨਾ। ਹੁਣ ਜਿਹੜਾ ਇਸ ਹਫ਼ਤੇ ਦੇ ਵਿੱਚ ਇਹ ਹੋਈ ਆ ਇਹ ਗੱਲ ਵੀ 1766 ਪਟਵਾਰੀ ਭਰਤੀ ਕੀਤੇ ਆ। ਹਾਂਜੀ, ਲੋਕੀ ਕਹਿੰਦੇ ਵੀ ਤੁਸੀਂ ਤੇ ਪੁਰਾਣੇ ਨਵੇਂ ਬੰਦਿਆਂ ਨੂੰ ਨੌਕਰੀਆਂ ਦੇਣੀਆਂ ਸੀ, ਐਮ ਏ ਮਤਲਬ ਐਮ ਫਿਲ ਪੀ ਐਚ ਡੀ ਕਿਹੜੀਆਂ ਕਿਹੜੀਆਂ ਡਿਗਰੀਆਂ ਲੋਕੀ ਚੁੱਕੀ ਫਿਰਦੇ ਤੇ ਉਹ ਕਲਾਸ 4 ਦੀਆਂ ਇੰਟਰਵਿਊਆਂ ਤੇ ਜਾਂਦੇ ਆ। ਹਾਂਜੀ, ਬਿਲਕੁਲ। ਪੁਲਿਸ ਦੇ ਵਿੱਚ ਕਾਂਸਟੇਬਲ ਦਾ ਹੁੰਦਾ ਤੇ ਮਤਲਬ ਕਿ ਕਾਂਸਟੇਬਲ ਵਾਸਤੇ ਪੀ ਐਚ ਡੀ ਬੰਦਾ ਜਾਂਦਾ ਤੇ ਉਹ ਤੁਸੀਂ ਉਹ ਘੱਟੋ ਘੱਟ 1766 ਬੰਦੇ ਇਹਦੇ ਨਵੇਂ ਲੈ ਲੈਂਦੇ। ਹਾਂਜੀ, ਆਪਣੀ ਪੋਸਟ ਤੇ ਲਾਤੀ ਹੈ ਜ਼ਮੀਨਾਂ ਦੇ ਕਬਜ਼ੇ ਲੈਣ ਤੇ। ਹਾਂਜੀ, ਕੁਝ ਪਹਿਲਾਂ ਹੀ ਘੱਟ ਸੀ, ਕੁਝ ਜ਼ਮੀਨਾਂ ਦੇ ਕਬਜ਼ੇ ਲੈਣ ਤੇ ਲਾਤੀ ਤੇ ਬਾਹਰ ਜਿਹੜੀ ਆਏਗੀ ਫੋਰਸ ਉਹਦਾ ਸਾਰਾ ਖਰਚਾ ਪੰਜਾਬ ਤੇ ਪਏਗਾ। ਬਿਲਕੁਲ, ਇਹਦੇ ਨਾਲ ਤੁਸੀਂ 5-7 ਹਜ਼ਾਰ ਪੁਲਿਸ ਦੀ ਭਰਤੀ ਕਿਉਂ ਨਹੀਂ ਆਪ ਕਰ ਲਈ, ਹੈ ਨਾ। ਉਹ ਉਹ ਉਹਨਾਂ ਦੀ ਇਹ ਵੀ ਗੱਲ ਵਾਜਬ ਹੈ। ਤੀਜੇ ਨੰਬਰ ਤੇ ਜਿਹੜਾ ਇਹਨਾਂ ਨੇ ਕਿਹਾ ਵੀ ਇਹ ਫ੍ਰੀ ਬੱਸਾਂ ਦੇ ਵਿੱਚ ਜਿਹੜਾ ਲੇਡੀਜ਼ ਨੂੰ ਸਫ਼ਰ ਸੀ ਇਹ ਆਪਾਂ ਬੰਦ ਕਰ ਦੇਣਾ, ਇਹਦੇ ਤੇ ਰਲਿਆ ਮਿਲਿਆ ਪ੍ਰਤੀਕਰਮ ਹੈ। ਜੀ ਜੀ ਜੀ, ਕਿਉਂਕਿ ਜਿਹੜੇ ਤੇ ਕੇਜਰੀਵਾਲ ਸਮਰਥਕ ਹੈ ਉਹਨਾਂ ਤੇ ਇਹਦੀ ਉਹ ਕਰਨੀ ਕਰਨੀ ਹੈ, ਪਰ ਜਿਹੜੀ ਇਹ ਹੈਗੀ ਆ ਤੁਹਾਡੀ ਮਤਲਬ ਵਿਰੋਧੀ ਧਿਰ ਵੀ ਆ ਉਹ ਵੀ ਮਤਲਬ ਏਡਾ ਉਹ ਜ਼ਿਆਦਾ ਵਿਰੋਧ ਨਹੀਂ ਕਰਦੇ ਵੀ ਇਹ ਕਿਉਂ ਕੀਤਾ। ਉਹ ਵੀ ਕਹਿੰਦੇ ਵੀ ਠੀਕ ਹੈ, ਫ੍ਰੀ ਦੇ ਹਿਸਾਬ ਨਾਲ ਨਹੀਂ ਸੀ ਸਰਵਾਈਵ ਕਰ ਸਕਦਾ ਪੰਜਾਬ। ਜੀ ਸੋਰੀ ਸਾਹਿਬ, ਆਪਾਂ ਇੱਕ ਗੱਲ ਟੱਚ ਕਰਨੀ ਆਪਣੀ ਰਹਿ ਗਈ ਆ। ਜੀ ਜ਼ਰੂਰ। ਇਹਦੇ ਵਿੱਚ ਹੀ ਜਿਹੜੀ ਪੰਜਾਬ ਦੇ ਵਿੱਚ ਇਹ ਇੱਕ ਨਵਾਂ ਜਿਹੜਾ ਤੂਰ ਗੱਲ ਨੇ ਫੜਿਆ ਵੀ ਇਹ ਸਿੱਧੂ ਸਾਹਿਬ ਦੀ ਜਿਹੜੀ ਉਹਨਾਂ ਦੀ ਸਜ਼ਾ ਹੋਈ ਆ। ਹਾਂਜੀ, ਨਵਜੋਤ ਸਿੱਧੂ ਨੂੰ ਉਹ ਭੇਜਿਆ ਪਟਿਆਲਾ ਜੇਲ੍ਹ ਦੇ ਵਿੱਚ ਤੇ ਉੱਥੇ ਕਹਿੰਦੇ ਇਹਦਾ ਮਜੀਠੀਆ ਨਾਲ ਸਾਹਮਣਾ ਹੋਵੇਗਾ। ਵੈਸੇ ਕੋਈ ਇਹਦੀ ਏਡੀ ਗੱਲ ਨਹੀਂ ਲੱਗਦੀ ਕਿਉਂਕਿ ਮਜੀਠੀਆ ਜਿਹੜਾ ਉਹ ਹਵਾਲਾਤੀਆਂ ਚ ਹੈ ਤੇ ਇਹ ਸਿੱਧੂ ਨੇ ਕੈਦੀਆਂ ਚ ਜਾਣਾ, ਕੋਈ ਉਮੀਦ ਤੇ ਨਹੀਂ। ਪਰ ਐਸੀ ਕੋਈ ਗੱਲ ਨੀ, ਦੋਵੇਂ ਐਜੂਕੇਟਡ ਨੇ, ਜ਼ਿੰਮੇਵਾਰ ਬੰਦੇ ਆ, ਜੇਲ੍ਹ ਦੇ ਵਿੱਚ ਇਹਨਾਂ ਦਾ ਕੀ ਹੋਣਾ, ਕੋਈ ਏਦਾਂ ਦੀ ਗੱਲ ਨਹੀਂ ਹੈਗੀ। ਬਿਲਕੁਲ ਸਹੀ ਗੱਲ ਹੈ। ਸੋ ਇਹ ਸਾਰੀ ਗੱਲਬਾਤ ਤੁਸੀਂ ਉੱਥੋਂ ਬਹਿ ਕੇ ਦੇਖ ਰਹੇ ਹੋ ਆਪਣੇ ਇੱਕ ਨਜ਼ਰੀਏ ਦੇ ਨਾਲ। ਹੁਣ ਇੱਕ ਚੀਜ਼ ਜੋ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਇੱਥੇ ਅਕਸਰ ਗੱਲ ਹੁੰਦੀ ਹੈ, ਗੌਰਮੈਂਟ ਦੇ ਲੈਵਲ 'ਤੇ ਵੀ ਗੱਲ ਹੁੰਦੀ ਹੈ ਕਿ ਪੰਜਾਬ ਦੀ ਸਥਿਤੀ ਨੂੰ ਸੁਧਾਰਨ ਵਾਸਤੇ ਸਾਨੂੰ ਚਾਹੀਦੀ ਹੈ ਇਨਵੈਸਟਮੈਂਟ, ਫੋਰਨ ਡਾਇਰੈਕਟ ਇਨਵੈਸਟਮੈਂਟ FDI ਚਾਹੀਦੀ ਹੈ ਸਾਨੂੰ, ਤਾਂ ਜੋ NRIs ਬਾਹਰ ਬੈਠੇ ਨੇ ਉਹ ਜ਼ਰੂਰ ਪੂੰਜੀ ਨਿਵੇਸ਼ ਕਰਨਗੇ ਪੰਜਾਬ ਦੇ ਵਿੱਚ ਔਰ ਪੰਜਾਬ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨਗੇ, ਇੰਡਸਟਰੀ ਦੇ ਵਿੱਚ ਪੈਸਾ ਲਗਾਉਣਗੇ ਜੋ ਐਗਰੀਕਲਚਰ ਬੇਸਡ ਹੋਏਗੀ, ਐਗਰੋ ਇੰਡਸਟਰੀ, ਕੋਟੇਜ ਇੰਡਸਟਰੀ, ਹੋਰ ਵੀ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ NRI ਸਾਡਾ ਸਾਥ ਦੇਣਗੇ। ਤਾਂ ਤੁਹਾਨੂੰ ਲੱਗਦਾ ਕਿ NRI ਸਾਥ ਦੇਣਗੇ? ਇਸ ਵਕਤ ਮਾਹੌਲ ਐਸਾ ਬਣ ਰਿਹਾ ਕਿ NRIs ਆਪਣੀ ਪੂੰਜੀ ਨੂੰ ਲਗਾਉਣ ਵਿੱਚ, ਨਿਵੇਸ਼ ਕਰਨ ਵਿੱਚ ਇੱਥੇ ਸੇਫਟੀ ਮਹਿਸੂਸ ਕਰਦੇ ਹੋਣ ਪੰਜਾਬ ਵਿੱਚ? ਉਮੀਦ ਨਹੀਂ ਕਰ ਸਕਦੇ। ਦੇਖੋ, ਕੋਈ ਅਮੈਰੀਕਾ ਗੌਰਮੈਂਟ ਜਾਂ ਕੈਨੇਡਾ ਗੌਰਮੈਂਟ ਕੋਈ ਆਪਣੇ ਲੈਵਲ ਤੇ ਕੋਈ ਇੱਥੇ ਪਲਾਂਟ ਲਾ ਦੇਵੇ, ਕੋਈ ਹਿੱਸੇਦਾਰੀ ਪਾ ਦੇਵੇ, ਜੇ ਤੁਸੀਂ ਕਿਸੇ ਇੰਡੀਵਿਜੁਅਲ ਦੇ ਤੌਰ ਤੇ ਪੁੱਛੋ ਨਾ, ਉਹ ਨਹੀਂ ਹੋਣਾ ਇੱਥੇ। ਜੀ, ਕਿਉਂਕਿ ਇੱਥੇ ਦਾ ਜਿਹੜਾ ਹਾਲਾਤ ਆ ਨਾ, NRI ਬਹੁਤ ਡਰਿਆ ਵਾ, ਉਹ ਤੇ ਆਪਣੀ ਪ੍ਰਾਪਰਟੀ ਵੇਚ ਵੇਚ ਕੇ ਇੱਥੇ ਆਉਂਦਾ ਪਿਆ। ਜੀ, ਠੀਕ ਹੈ ਨਾ। ਤੇ ਉੱਥੇ ਮਤਲਬ ਇਹਨਾਂ ਨੂੰ ਕੋਈ ਮਤਲਬ ਜਿੱਦਾਂ ਹੁਣ ਨਵੀਂ ਸਰਕਾਰ ਆਉਣ ਦਾ ਸੀਗਾ, ਲੋਕਾਂ ਨੂੰ ਉਮੀਦ ਸੀ ਵੀ ਸਾਡੀ ਸਿਕਿਉਰਿਟੀ ਜਿਹੜੀ ਆ ਉਹ ਹੋਏਗੀ, ਸਾਡੀਆਂ ਜਗ੍ਹਾ ਦੀ ਹਿਫਾਜ਼ਤ ਹੋਏਗੀ, ਸਾਡਾ ਜਾਣ ਆਉਣ ਤੇ ਕੋਈ ਨਾ ਕੋਈ ਹੋਏਗਾ, ਅਸੀਂ ਸੌਖੇ ਹੋਵਾਂਗੇ। ਹੁਣ ਉੱਥੇ ਰੋਜ਼ ਤੇ ਹੁੰਦਾ ਦੇਖ ਕੇ ਗੋਲੀ ਚੱਲ ਗਈ, ਜੇ ਉੱਥੇ ਚੱਲ ਗਈ, ਜੇ ਉੱਥੇ ਚੱਲ ਗਈ, ਕਬੱਡੀ ਚੱਲ ਗਈ, ਉਹਦੇ ਚੱਲ ਗਈ,
ਤੇ ਲੁੱਟਾਂ ਖੋਹਾਂ ਵੀ ਹੋਈ ਜਾਂਦੀਆਂ। ਅੱਜ ਜਲੰਧਰ ਦੇ ਵਿੱਚ ਵੀ ਤੁਹਾਡੇ ਘਰ ਨਾਲ ਦੇ ਨੇ ਦਿਹਾੜੀ ਮਤਲਬ ਕਿ ਲੁੱਟ ਕੇ ਲੈ ਗਏ, ਤੇ ਉਹ ਕੋਈ ਜਿਹੜੇ ਲੋਕ ਨੇ ਮਜਬੂਰੀ, ਕਿਸੇ ਨੇ ਵਿਆਹ ਤੇ ਆਉਣਾ, ਕਿਸੇ ਨੇ ਭੋਗ ਤੇ ਆਉਣਾ, ਕਿਸੇ ਨੇ ਜ਼ਮੀਨ ਵੇਚਣ ਆਉਣਾ, ਕਿਸੇ ਨੇ ਰਜਿਸਟਰੀ ਕਰਨ ਆਉਣਾ, ਉਹ ਇਸ ਤਰ੍ਹਾਂ ਹੀ ਆਉਂਦੇ ਆ। ਜੇ ਤੁਸੀਂ ਕਹੋ ਨਾ ਵੀ ਲੋਕੀ ਪੈਸਾ ਲਿਆ ਕੇ ਇੱਥੇ ਲਾਉਣਗੇ, ਏਡੀ ਛੇਤੀ ਨੇ ਉਮੀਦ ਨਹੀਂ ਕੀਤੀ ਜਾਂਦੀ, ਬਾਕੀ ਕੁਝ ਵੀ ਹੋ ਸਕਦਾ। ਤਾਂ ਕੋਈ ਵਿਦੇਸ਼ੀ ਕੰਪਨੀਆਂ ਇੰਡੀਆ ਦੇ ਵਿੱਚ ਜਿਹੜੀਆਂ ਇਨਵੈਸਟ ਕਰਦੀਆਂ ਨੇ, ਉਹ ਪੰਜਾਬ ਨੂੰ ਫੋਕਸ ਕਰਕੇ ਪੰਜਾਬ ਦੇ ਵਿੱਚ ਇਨਵੈਸਟ ਕਰਨ, ਕੋਈ MNCs ਇਦਾਂ ਦਾ ਕੋਈ ਮਾਹੌਲ ਲੱਗਦਾ ਤੁਹਾਨੂੰ? ਨਹੀਂ ਜੀ ਨਹੀਂ, ਉਹ ਤੁਸੀਂ ਵੇਖਿਆ ਹੀ ਹੈ ਵੀ ਇੱਥੋਂ ਦੇ ਕੰਪਨੀਆਂ ਆਪਣਾ ਸਾਰਾ ਜਿਹੜਾ ਸਰਮਾਇਆ ਲਵੇਟ ਕੇ ਵਾਪਸ ਜਾਂਦੀਆਂ ਪਈਆਂ। ਓਕੇ, ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਵਾਪਸ ਜਾਈ ਜਾ ਰਹੀਆਂ, ਕਿਉਂਕਿ ਹਰ ਚੀਜ਼ ਜਿਹੜੀ ਹੈ ਨਾ ਉਹ ਮਤਲਬ ਇੱਕ ਇੱਕ ਸੇਫਟੀ ਮੰਗਦੀ ਆ, ਇੱਕ ਉਹਨਾਂ ਦੀਆਂ ਰਿਕੁਆਇਰਮੈਂਟਸ ਨੇ। ਹੁਣ ਇੱਕ ਬੰਦਾ ਤੁਸੀਂ ਇੱਥੇ ਜਿਹੜਾ ਅਮੈਰੀਕਾ ਦਾ ਜੰਮਿਆ ਭਲਿਆ ਬੱਚਾ ਵਾ, ਉਹਦਾ ਫਾਦਰ ਉੱਥੇ ਪੈਸੇ ਲਾ ਦੇਵੇ, ਉਹ ਕੋਠੀ 'ਚ ਬੈਠਾ ਹੋਵੇ, ਉਦੋਂ 8 ਘੰਟੇ ਦਾ ਬਿਜਲੀ ਦਾ ਕੱਟ ਲੱਗਾ ਹੋਵੇ, 100 ਰੁਪਏ ਡੀਜ਼ਲ ਹੋਵੇ, ਤੇ ਉਹਦੇ ਨਿਆਣਿਆਂ ਨੇ ਤਾਂ ਰਾਤ ਨੀ ਪੈਣ ਦੇਣੀ, ਉਹਨਾਂ ਕਹਿਣਾ ਪਾਪਾ ਸ਼ਾਮ ਵਾਲੀ ਫਲਾਈਟ ਲੈ ਤੇ ਸਾਨੂੰ ਲੈ ਜਾ ਵਾਪਸ। ਬਿਜਲੀ ਦੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਹੈ, ਤੁਹਾਡੇ ਹਵਾਈ ਅੱਡਾ ਕੋਈ ਨੀ ਗਾ ਪੰਜਾਬ ਦੇ ਵਿੱਚ। ਅਗਰ ਜੇ ਕਿਸੇ ਤੁਸੀਂ ਗੋਰੇ ਨੂੰ ਕਹੋ ਦਿੱਲੀ ਲੈਂਡ ਕਰ ਤੇ ਦਿੱਲੀਓ 8 ਘੰਟਿਆਂ ਦੀ ਕਾਰ ਤੇ ਤੂੰ ਗੁਰਦਾਸਪੁਰ ਜਾ ਤੇ ਗੁਰਦਾਸਪੁਰ ਫੈਕਟਰੀ ਲਾ ਕੇ ਉਹਨੇ ਤੇ ਉਹਨੇ ਰਾਹ ਦੇ ਬਾਲੇ ਨੂੰ ਮੁੜ ਜਾਣਾ, ਉਹਨੇ ਗੁਰਦਾਸਪੁਰ ਪਹੁੰਚਣਾ ਹੀ ਨਹੀਂ। ਹੈਨਾ, ਬੜੀਆਂ ਸਾਰੀਆਂ ਖਾਮੀਆਂ ਨੇ। ਕਹਾਵਤ ਹੈ ਜਿਨ੍ਹਾਂ ਦੇ ਘਰ ਦਾਣੇ ਉਹਨਾਂ ਦੇ ਕਮਲੇ ਵੀ ਸਿਆਣੇ, ਤਾਂ ਇਸ ਵਕਤ ਸਾਡੇ ਘਰ ਦਾਣੇ ਨਹੀਂ ਹੈਗੇ। ਦੇਖੋ ਗੱਲ ਤਾਂ ਇਹ ਹੈ ਕਿ ਬਾਬਾ ਜੀ ਦੀ ਬੜੀ ਮਿਹਰ ਹੈ ਪੰਜਾਬ ਦੇ ਉੱਤੇ, ਔਰ ਅੰਕੜੇ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਕਦੀ ਕੋਈ ਭੁੱਖਾ ਨਹੀਂ ਮਰਿਆ, ਖੁੱਲੇ ਲੰਗਰ ਖੁੱਲੇ ਗੱਫੇ। ਇਸ ਵਕਤ ਆਪਾਂ ਸਟੇਟ ਇਕੋਨਮੀ ਦੀ ਗੱਲ ਕਰਦੇ ਹਾਂ। ਸੋ ਪੰਜਾਬ ਦੀ ਇਕੋਨਮੀ ਨੂੰ ਇਨਵੈਸਟਮੈਂਟ ਚਾਹੀਦੀ ਹੈ, ਪੰਜਾਬ ਦੀ ਇਕੋਨਮੀ ਨੂੰ ਸਟਰੋਂਗ ਹੋਣਾ ਚਾਹੀਦਾ। ਹੁਣ ਇਹ ਹਾਲਾਤ ਬੜੇ ਮਾੜੇ ਨੇ, ਪੋਲੀਟਿਕਸ ਜਿੰਨਾ ਮਰਜ਼ੀ ਡਿਸਕਸ ਕਰ ਲਵੋ ਉਹਦੇ 'ਚੋਂ ਕੁਝ ਨਹੀਂ ਨਿਕਲਣਾ ਜਦੋਂ ਤੱਕ ਇਕੋਨਮੀ ਸਟਰੋਂਗ ਨਹੀਂ ਹੈ। ਸੋ ਕਿਸ ਤਰ੍ਹਾਂ ਅਸੀਂ ਪੰਜਾਬ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰੀਏ ਤਾਂ ਕਿ ਵਿਕਾਸ ਦੇ ਸਾਰੇ ਕੰਮ ਹੋ ਸਕਣ, ਐਨੀ ਆਈਡੀਆ? ਵੇਖੋ ਗੱਲ ਇਹ ਹੈ ਵੀ ਪੰਜਾਬ ਜਿਹੜਾ ਨਾ ਬੇਸਡ ਆਨ, ਕਿਉਂਕਿ ਪਹਿਲੀ ਗੱਲ ਤੇ ਵੀ ਪੰਜਾਬ ਦੇ ਕੋਲ ਕੋਈ ਜਿਹੜਾ ਹੈਗਾ ਨਾ ਕਮਰਸ਼ੀਅਲ ਏਅਰਪੋਰਟ ਹੈ ਨਹੀਂ ਗਾ ਜੀ। ਨੰਬਰ 2 ਦੇ ਉੱਤੇ ਇਹ ਕੋਈ ਇੱਥੇ ਕੋਈ ਸੀ ਨਹੀਂ ਹੈਗਾ, ਮਤਲਬ ਆਲੇ ਦੁਆਲੇ ਕੋਈ ਸਮੁੰਦਰੀ ਜਹਾਜ਼ ਕੋਈ ਬੰਦਰਗਾਹ ਨਹੀਂ ਹੈਗੀ। ਜੇ ਬੰਦਰਗਾਹ ਹੋਵੇ ਉੱਥੇ ਸ਼ਿਪ ਲੱਗਦੇ ਹੋਣ, ਅਨਲੋਡ ਲੋਡ ਕਰਦੇ ਹੋਣ, ਮੈਂ ਕਹਿੰਦਾ ਲੇਬਰ ਇੰਨੀ ਮਾੜ ਹੁੰਦੀ, ਕਿੰਨੇ ਕਿੰਨੇ ਪੈਸੇ ਬਣਾਉਂਦੀ ਆ। ਫਿਰ ਉੱਥੋਂ ਸਮਾਨ ਭੇਜਣਾ ਸੌਖਾ ਹੁੰਦਾ, ਇੱਥੋਂ ਕਿਸੇ ਨੇ ਮਤਲਬ ਸਮਾਨ ਐਕਸਪੋਰਟ ਕਰਨਾ ਤੇ ਜਲੰਧਰ ਤੋਂ ਕਰਨਾ ਤੇ ਪਹਿਲਾਂ ਲੁਧਿਆਣੇ ਤੋਂ ਉਹ ਮੰਗਾਏਗਾ ਕੰਟੇਨਰ, ਉਹਨੂੰ ਲੋਡ ਕਰਕੇ ਤੇ ਮਤਲਬ ਜਾਂ ਢੰਡਾਰੀ ਤੋਂ ਰੇਲਵੇ ਤੇ ਲੋਡ ਕਰੇਗਾ ਤੇ ਜਾਂ ਸਿੱਧਾ ਉੱਥੇ ਉਹ ਜਾਏਗਾ ਤੁਹਾਡੇ ਉੱਥੇ ਗੁਜਰਾਤ, ਤੇ ਜਾਂ ਪੰਜਾਬ ਸਮੁੰਦਰ ਦੇ ਕੰਢੇ ਤੇ ਹੋਵੇ ਤੇ ਉਹ ਉੱਥੇ ਹੀ ਸ਼ਿਪ ਹੋਇਆ ਨਾਲ ਦੀ ਨਾਲ, ਉਹ ਮਤਲਬ ਮਾਲ ਉਹਦਾ ਚਲਾ ਗਿਆ। ਹੁਣ ਜਿਹੜੀਆਂ ਸਬਜ਼ੀਆਂ ਨੇ, ਫੁੱਲ ਨੇ, ਫਲ ਨੇ, ਉਹ ਕੋਈ ਏਅਰਪੋਰਟ ਹੋਵੇ ਉਹ ਮਤਲਬ ਕਿ ਕਿਤੇ ਬਾਹਰ ਪਹੁੰਚਾਵੇ, ਹੁਣ ਐਸਾ ਪੰਜਾਬ 'ਚ ਕੁਛ ਨਹੀਂ ਗਾ। ਦੂਜਾ ਇਹ ਬਾਰਡਰ ਸਟੇਟ ਹੈ, ਤੀਜਾ ਇਹ ਆ ਵੀ ਇਹਦਾ ਮੌਸਮ ਇਹੋ ਜਿਹਾ ਵੀ ਇਹਦੇ ਵਿੱਚ ਮਤਲਬ ਆਮ ਸਟੇਟਾਂ ਦੇ ਵਿੱਚ ਹੁੰਦਾ ਵੀ ਕਿਤੇ ਬੰਦੇ ਗਰਮੀ ਨਾਲ ਮਰਦੇ ਆ ਕੈਜੂਅਲਟੀਜ਼ ਡਿਊ ਟੂ ਸਮਰ ਤੇ ਕਿਤੇ ਵਿੰਟਰ, ਇੱਥੇ ਗਰਮੀ ਨਾਲ ਵੀ ਮਰਦੇ ਆ, ਇੱਥੇ ਸਰਦੀ ਨਾਲ ਵੀ ਮਰਦੇ ਆ ਜੀ। ਕੋਈ ਐਸਾ ਤੁਸੀਂ ਇੱਥੇ ਐਗਰੀਕਲਚਰ ਦਾ ਪਲਾਂਟ ਨਹੀਂ ਲਾ ਸਕਦੇ ਵੀ ਜੇ ਜਾਂ ਠੰਡਾ ਤੇ ਜਾਂ ਗਰਮ, ਇੱਥੇ ਉਹ ਵੀ ਹੈਗਾ ਤੇ ਉਹ ਵੀ ਹੈਗਾ, ਜਿਹੜਾ ਸਿਆਲ ਵਾਲਾ ਉਹ ਗਰਮੀਆਂ 'ਚ ਮਰ ਜੂਗਾ, ਗਰਮੀਆਂ ਵਾਲਾ ਸਿਆਲ 'ਚ ਮਰ ਜੂਗਾ। ਇਹ ਤੇ ਖੇਤੀ ਪ੍ਰਧਾਨ ਸੂਬਾ ਵਾ, ਇਹਦੇ ਵਿੱਚ ਖੇਤੀ ਕਰਾਈ ਜਾਏ ਜਿੰਨੀ ਵੱਧ ਤੋਂ ਵੱਧ ਕਰਾਈ ਜਾ ਸਕਦੀ ਆ, ਉਹਦੇ ਵਾਸਤੇ ਫਿਰ ਤੁਹਾਨੂੰ ਪਾਣੀ ਚਾਹੀਦਾ। ਪਾਣੀ ਆਪਾਂ ਸਾਰਾ ਦਿੱਲੀ ਨੂੰ, ਹਰਿਆਣੇ ਨੂੰ, ਰਾਜਸਥਾਨ ਨੂੰ ਦੇਣਾ, ਬਿਜਲੀ ਸਾਰੀ ਉਹਨਾਂ ਨੂੰ ਦੇਣੀ ਆ, ਤੇ ਇਹ ਪੰਜਾਬ ਹੁਣ ਇੱਦਾਂ ਨਹੀਂ ਮਤਲਬ ਕਿਸੇ ਵੀ ਤਰੀਕੇ ਨਾਲ ਆਉਣਾ, ਇਹਦੇ ਸਾਰੀਆਂ ਪਾਰਟੀਆਂ ਬਹਿ ਜਾਣ ਆਪਸ ਦੇ ਵਿੱਚ। ਹਾਂਜੀ,
जो असि समझने हाँ बी मतलब एक सौ बंदे का पैनल बन जाए ओके गल बचाया कि केंद्र सरकार फुल चढ़ा ओके ठीक है ना हुण कल परसों की एक खबर चलती पी भी गोरियां दे राज वेले ये सी के किसे नू सख्त सजा देनी सी कहिंदे काले पानी भेज दो हाँ जी काले पानी भेज दो ते पंजाब तो हुण जिहड़ा सतलुज दरिया वा उहदा रोपण ही खत्म हो जांदा हेडवर्क्स ते जिथे नहरां कढ लईआं उदू बाद ते अगे पिंडां पुंडां दे नाले शहरां दा गंदा पानी जांदा ना जदों पानी हरी के पत्तण जांदा उत्थे काले रंग दा काला पानी बणिआ बिल्कुल मतलब अगे कहना ਬਠਿੰਡੇ ਤੋਂ ਇੱਕ ਕੈਂਸਰ ਟ੍ਰੇਨ ਜਾਂਦੀ ਹੈ ਬੀਕਾਨੇਰ ਨੂੰ ਉਹਦਾ ਨਾਂ ਕੈਂਸਰ ਦਾ ਹਸਪਤਾਲ ਖੋਲ ਤੇ ਮੈਂ ਕਹਿੰਦਾ ਹੁਣ ਤੁਸੀਂ ਹਸਪਤਾਲ ਇੱਕ ਛੱਡ ਕੇ ਦੋ ਖੋਲਦੇ ਹੋ ਤਾਂ ਵੀ ਨਹੀਂ ਕੰਟਰੋਲ ਹੋਣਾ ਜੀ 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 ਕਿਉਂਕਿ ਖਾਦ ਖਰਾਬ ਹੈ ਪਾਣੀ ਹੈ ਮਤਲਬ ਉਹ ਹੈ ਹੀ ਇਹੋ ਜਿਹਾ ਜਾਂ ਉਹਨਾਂ ਦੇ ਪਾਣੀ ਦਾ ਪ੍ਰਬੰਧ ਹੋਵੇ ਜਾਂ ਕੁਝ ਵੇਖੋ ਐਸੀ ਗੱਲ ਨਹੀਂ ਕਿ ਪਾਣੀ ਹੈ ਹੀ ਨਹੀਂ ਅਸੀਂ ਜਿਹੜੇ ਜਿਹੜੀ ਸਟੇਟ ਦੇ ਵਿੱਚ ਅਸੀਂ ਬੈਠੇ ਹਾਂ ਸਾਡੇ ਇੱਥੇ 800 ਫੁੱਟ ਤੇ ਪਾਣੀ ਹੈ ਪੀਣ ਵਾਸਤੇ ਵੀ ਤੇ ਨਹਾਉਣ ਵਾਸਤੇ ਜਾਂ ਘਰਾਂ ਵਾਸਤੇ ਪਰ ਉਹਦੇ ਵਿੱਚੋਂ ਫਿਰ ਇਹਨਾਂ ਨੇ ਨਹਿਰਾਂ ਕੱਢੀਆਂ ਹੋਵੇ ਤੇ ਨਹਿਰਾਂ ਦੇ ਵਿੱਚ ਜਦੋਂ ਪਾਣੀ ਪਿੱਛੋਂ ਘੱਟ ਆ ਜਾਂਦਾ ਤੇ ਨਹਿਰਾਂ ਦੇ ਵਿੱਚ 200-200 ਹਾਰਸਪਾਵਰ ਦੀਆਂ ਮੋਟਰਾਂ ਲੱਗੀਆਂ ਤੇ ਉਹਨਾਂ ਇੰਜੀਨੀਅਰ ਨੂੰ ਪੁੱਛੋ ਉਹ ਜੈਟ ਮੋਟਰਾਂ ਲੱਗੀਆਂ ਥੱਲੇ ਤਾਂ ਹਵਾ ਮਾਰਦੇ ਤੇ ਪਾਣੀ ਬਾਹਰ ਐਡੇ ਐਡੇ ਪਾਈਪ ਨਿਕਲਦੇ ਆ ਉਹਨਾਂ ਨੂੰ ਪੁੱਛੋ ਵੀ ਇਹ ਕਿੰਨਾ ਡੂੰਘਾ ਬੋਰ ਹੈ ਕਹਿੰਦੇ 1100 ਫੁੱਟ 1200 ਫੁੱਟ ਜਾਂ ਤੇ ਸਰਕਾਰਾਂ ਸਾਡੀਆਂ ਉਹਨਾਂ ਏਰੀਆ ਨੂੰ ਜਿਹਨਾਂ ਨੂੰ ਨਹਿਰਾਂ ਦਾ ਪਾਣੀ ਪੀਣ ਦਿੰਦੇ ਤੇ ਉੱਥੇ ਇੱਥੇ ਤੇ 1100 ਤੇ ਲੋੜ ਨਹੀਂ ਜਾਣੀ 7-8 ਤੇ ਪਾਣੀ ਤੁਹਾਨੂੰ ਫਿਰ ਸਹੀ ਮਿਲ ਜਾਣਾ ਉਹ ਪਾਣੀ ਦੇ ਬੋਰ ਤਾਂ ਵਾ ਪਰ ਉਹਨੇ ਤੇ ਇੱਕ ਸ਼ਰਤ ਲਾ ਦਿਓ ਵੀ ਇਹ ਖੇਤੀ ਨੂੰ ਨਹੀਂ ਜੇ ਲੱਗਣਾ ਤੁਸੀਂ ਸਿਰਫ ਪਾਣੀ ਪੀਓਗੇ ਮਤਲਬ ਪੀਣ ਵਾਸਤੇ ਸਿਰਫ ਤੇ ਸਿਰਫ ਈਵਨ ਤੁਸੀਂ ਕਿਚਨ ਗਾਰਡਨ ਨੂੰ ਵੀ ਲਾਉਣਾ ਘੱਟੋ ਘੱਟ ਜੇ ਫਸਲਾਂ ਨਹੀਂ ਬਚੀਆਂ ਤੇ ਨਸਲਾਂ ਤਾਂ ਮਰ ਜਾਣ ਜੇ ਜਿਸ ਹਿਸਾਬ ਨਾਲ ਕੈਂਸਰ ਪੈਂਦੀ ਪਈ ਹੈ ਕੈਂਸਰ ਮਹਾਂਮਾਰੀ ਦਾ ਰੂਪ ਧਾਰ ਕਰਦੇ ਤੇ ਕੀ ਕਰਦੀਆਂ ਆਪਾਂ ਜ਼ਮੀਨ ਦੇ ਕੀ ਕਰਾਂਗੇ ਨਹਿਰਾਂ ਨੂੰ ਜੇ ਬੰਦੇ ਹੀ ਨਾ ਰਹੇ ਤੇ ਹਾਂਜੀ ਠੀਕ ਹੈ ਨਾ ਜੀ ਬਿਲਕੁਲ ਸਰ ਬਿਲਕੁਲ ਠੀਕ ਠਾਕ ਇਹ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਨਾ ਵੀ 100 ਬੰਦੇ ਦਾ ਪੈਨਲ ਹੋਵੇ ਤੇ ਸੈਂਟਰ ਸਰਕਾਰ ਦੀ ਉੱਤੋਂ ਜਿਹੜੀ ਨੀਅਤ ਸਾਫ਼ ਹੋਵੇ ਉਹ ਕਹਵੇ ਵੀ ਜੋ 100 ਬੰਦੇ ਨੇ ਫੈਸਲਾ ਕੀਤਾ ਅਸੀਂ ਪ੍ਰਵਾਨ ਕਰਾਂਗੇ ਬਿਲਕੁਲ ਤੇ ਪ੍ਰਵਾਨਗੀ ਜਿਹੜੀ ਹੈ ਇਹ ਸਾਨੂੰ ਮਤਲਬ ਕਿ ਜਿੰਨੀ ਸਾਡੇ ਦੇਸ਼ ਦੇ ਵਿੱਚ ਮਿਲਦੀ ਆ ਉਹ ਕਿਸੇ ਕੋਲ ਭੁੱਲੀ ਨਹੀਂ ਹੈਗੀ ਕਿਉਂਕਿ ਜਦੋਂ 2014 ਤੋਂ ਪਹਿਲਾਂ ਜਦੋਂ ਕੋਈ ਗੱਲ ਹੁੰਦੀ ਸੀ ਜਦੋਂ ਕੋਈ ਗੱਲ ਹੁੰਦੀ ਸੀ ਤੇ ਲੀਡਰਾਂ ਦਾ ਬਿਆਨ ਆਉਂਦਾ ਸੀ ਜੀ FBI ਸੁਪਰੀਮ ਕੋਰਟ ਤੇ NIA ਤੇ ਤੁਹਾਡਾ CBI ਇਹ ਵੀ ਕਾਂਗਰਸ ਦੇ ਪਿੰਜਰੇ ਚ ਪਾਏ ਤੋਤੇ ਆ ਜਦੋਂ ਮਰਜ਼ੀ ਕੱਢ ਲੈਂਦੇ ਜਦੋਂ ਮਰਜ਼ੀ ਪਿੰਜਰੇ ਚ ਪਾ ਲੈਂਦੇ ਆ ਬਿਲਕੁਲ ਕਾਂਗਰਸ ਵਾਲੇ ਕਹਿੰਦੇ ਆ ਵੀ ਅਸੀਂ ਤੇ ਚਲੋ ਪਿੰਜਰੇ ਚ ਪਾਇਆ ਸੀ ਤੇ ਇਹਨਾਂ ਨੇ ਪਿੰਜਰੇ ਚ ਵੀ ਪਾਇਆ ਇਹਨਾਂ ਨੇ ਸੱਲਾ ਵਾਲਾ ਤੋਤਾ ਰੱਖਿਆ ਠੀਕ ਹੈ ਸੋਢੀ ਸਾਹਿਬ ਅਸੀਂ ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਪੰਜਾਬ ਨੂੰ ਬਰਕਤ ਬਖਸ਼ਣ ਤੇ ਆਪ ਆਪਣਾ ਹੱਥ ਦੇ ਕੇ ਆਪਣਾ ਮਿਹਰ ਭਰੇ ਹੱਥ ਦੇ ਕੇ ਪੰਜਾਬ ਦੀ ਰਾਖੀ ਕਰਨ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਣ ਤੁਹਾਡਾ ਇਹ ਮਸ਼ਵਰਾ ਕਾਬਿਲ ਤਾਰੀਫ ਹੈ ਕਿ ਇੱਕ ਪੈਨਲ ਬਣਾਇਆ ਜਾਵੇ 100 ਬੰਦਿਆਂ ਦਾ ਤੇ ਆਪਣੇ ਜ਼ਾਤੀ ਮਸਲਿਆਂ ਤੋਂ ਉੱਤੇ ਉੱਠ ਕੇ ਇਨਸਾਨੀਅਤ ਦੇ ਨਾਤੇ ਪੰਜਾਬ ਦੇ ਨਾਤੇ ਮਿਲ ਜੁਲ ਕੇ ਫੈਸਲੇ ਕਰੀਏ ਤੇ ਮਿਲ ਜੁਲ ਕੇ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰੀਏ ਤੇ ਤਰੱਕੀ ਵੱਲ ਵਧੀਏ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣੇ ਵਿਚਾਰ ਸਾਂਝੇ ਕੀਤੇ ਸਾਡੇ
दर्शकों के नाल। थैंक यू वेरी मच सोडी साहब, बहुत बहुत धन्यवाद जी, सत श्री अकाल। थोड़ा सारे का भी धन्यवाद और बहुत बहुत शुक्रिया कि तुसी हमेशा NRI वर्ल्ड का हिस्सा बनते हो। होर अपडेट्स के लिए वेखते रहो पंजाब मेल USA TV। सत श्री अकाल जी।